ਅਸੀਂ ਇੱਥੋਂ ਚੱਲ ਰਹੇ ਹਾਂ। ਇਹ ਜੇ ਕੋਈ ਅੱਗੇ ਕਿਸੇ ਤਰ੍ਹਾਂ ਦੀ ਕੋਈ ਗੜਬੜ ਹੁੰਦੀ ਹੈ ਜਾਂ ਇਹਦੀ ਪੂਰੀ ਤਰ੍ਹਾਂ ਸਰਕਾਰ ਜ਼ਿੰਮੇਵਾਰ ਹੋਊਗੀ। ਜੇ ਸਾਡੇ ਜਾਂਦੇ ਜਾਂਦੇ ਤੱਕ ਇਹਨਾਂ ਨੂੰ ਰਿਹਾ ਨਾ ਕੀਤਾ, ਅਸੀਂ ਮੇਟਕਾਲਾ ਥਾਣਾ ਜਾ ਕੇ ਘੇਰਾਂਗੇ। ਪੂਰੇ ਪੰਜਾਬ ਦੇ ਵਿੱਚੋਂ ਸਾਰੇ ਜਥੇ ਤਿਆਰ ਹੋ ਗਏ। ਇਹ ਮੈਂ ਚੇਤਾਵਨੀ ਦੇਣ ਲੱਗਿਆ ਸਰਕਾਰ ਨੂੰ ਵੀ ਅਜੇ ਵੀ ਟਾਈਮ ਹੈਗਾ, ਬਾਜ ਆ ਜਾਓ। ਗੁਰੂ ਨਾਨਕ ਸਿੰਘ ਜੀ ਕੋ ਰਿਹਾ ਕਰ ਦੇ, ਵਰਨਾ ਜਿਤਨੇ ਵੀ MP MLA ਹੈ BJP JJP ਕੇ ਉਨਕੇ ਘਰ ਕਾ ਜੋ ਹੈ ਵੋ ਘੇਰਾਵ ਕਰ ਲਿਆ ਜਾਏਗਾ। ਤਸਵੀਰਾਂ ਕਰਨਾਲ ਦੀਆਂ ਨੇ ਜਿੱਥੇ ਕਿਸਾਨਾਂ ਵੱਲੋਂ ਹਰਿਆਣਾ ਦੇ ਮੁੱਖ ਮੰਤਰੀ ਦੇ ਘਰ ਦੇ ਬਾਹਰ ਧਰਨਾ ਲਗਾਇਆ ਗਿਆ। ਮਾਮਲਾ ਕਿਸਾਨ ਆਗੂ ਗੁਰਨਾਮ ਸਿੰਘ ਚੜੂਨੀ ਨੂੰ ਗ੍ਰਿਫਤਾਰ ਕਰਨ ਦਾ। ਦੱਸ ਦੇ ਕਿ ਲਖੀਮਪੁਰ ਮਾਮਲੇ 'ਚ UP ਜਾ ਰਹੇ ਗੁਰਨਾਮ ਸਿੰਘ ਚੜੂਨੀ ਨੂੰ ਮੇਰਠ 'ਚ ਗ੍ਰਿਫਤਾਰ ਕਰ ਲਿਆ ਗਿਆ। आप सभी किसान साथी सड़क पे रहेंगे और राम शांतिमय तरीके से राम से नीचे बैठे, और वॉलंटियर भाई जितने उनको एक ध्यान रखना है, कोई भी शरारती तत्व आपके बीच ना घुस जाए, कोई जितने दारू पी रखी हो चाहे वो BJP का बंदा हो, इस बात का ध्यान रखना। अगर कोई ऐसा आदमी लगता है, आपने किसी को कुछ नहीं कहना, प्रशासन कड़ा उसको कहना या हमारे को आकर बताना है। और जितने किसान आए हैं वो सभी नीचे बैठ गए ताकि हमें पता चल सके, ताकि हमें पता चल सके कोई शरारती तत्व ना बीच में घुस जाए। इस मामले च गुरनाम सिंह चडूनी दे पुत्र ने भी किसानां नूं अपील कीती है कि चडूनी दी रिहाई लई BJP अते JJP दे विधायकां, मंत्रियां अते सांसदां दे घरां दे बाहर धरने लगाए जाण। साथियों, जैसा कि आप सब जानते हो कि गुरनाम सिंह चडूनी जी को आज UP मेरठ में जब वो रवाना हुए थे UP के लिए, तो उनको गिरफ्तार कर लिया गया मेरठ पुलिस द्वारा। और किसान यूनियन चडूनी की जो कोर कमेटी है उसका आदेश आया था कि 7 बजे तक का टाइम है आपके पास, गुरनाम सिंह जी को रिहा कर दें, वरना जितने भी MP MLA हैं BJP JJP के उनके घर का जो है वो घेराव कर लिया जाएगा। तो आपसे अनुरोध है कि आपके आसपास के जितने भी MP MLA हैं और आसपास के जितने भी आपके यार दोस्त लोग मित्र प्यारे जो भी हैं, जाके MP MLA जो भी JJP BJP कांग्रेस किसी इलाके में कोई भी MP MLA हो उसको जाके घर का घेराव कीजिए और उनके ऊपर प्रेशर डालिए कि गुरनाम सिंह चडूनी जी को जल्द से जल्द वो रिहा करें। ਉੱਥੇ ਕਿਸਾਨਾਂ ਨੇ ਵੀ ਯੋਗੀ ਸਰਕਾਰ ਨੂੰ ਚੇਤਾਵਨੀ ਦਿੱਤੀ ਹੈ ਕਿ ਚੜੂਨੀ ਨੂੰ ਰਿਹਾ ਕੀਤਾ ਜਾਵੇ, ਨਹੀਂ ਤਾਂ ਪੂਰੇ ਪੰਜਾਬ ਦੇ ਜਥੇ UP ਆਉਣ ਲਈ ਤਿਆਰ ਨੇ। ਅਸੀਂ UP ਸਰਕਾਰ ਨੂੰ ਦੱਸਣਾ ਚਾਹੁੰਦੇ ਹਾਂ, ਗੱਡੀ ਤਿਆਰ ਹੈ, ਅਸੀਂ ਸਾਰੇ ਸਾਡੇ ਜਥੇ ਪਿੰਡਾਂ 'ਚੋਂ ਵੀ ਚੱਲਣ ਲਈ ਤਿਆਰ ਨੇ। ਜੇਕਰ ਪ੍ਰਧਾਨ ਜੀ ਨੂੰ ਹੁਣ ਰਿਹਾ ਨਾ ਕੀਤਾ, ਅਸੀਂ ਇੱਥੋਂ ਚੱਲ ਰਹੇ ਹਾਂ। ਇਹ ਜੇ ਕੋਈ ਅੱਗੇ ਕਿਸੇ ਤਰ੍ਹਾਂ ਦੀ ਕੋਈ ਗੜਬੜ ਹੁੰਦੀ ਹੈ ਜਾਂ ਇਹਦੀ ਪੂਰੀ ਤਰ੍ਹਾਂ ਸਰਕਾਰ ਜ਼ਿੰਮੇਵਾਰ ਹੋਊਗੀ। ਅਸੀਂ ਮੇਟ ਨੂੰ ਪਹੁੰਚਣ ਲੱਗੇ ਹਾਂ। ਜੇ ਸਾਡੇ ਜਾਂਦੇ ਜਾਂਦੇ ਤੱਕ ਇਹਨਾਂ ਨੂੰ ਰਿਹਾ ਨਾ ਕੀਤਾ, ਅਸੀਂ ਮੇਟਕਾਲਾ ਥਾਣਾ ਜਾ ਕੇ ਘੇਰਾਂਗੇ। ਪੂਰੇ ਪੰਜਾਬ ਦੇ ਵਿੱਚੋਂ ਸਾਰੇ ਜਥੇ ਤਿਆਰ ਹੋ ਗਏ, ਚੱਲਣ ਲੱਗੇ। ਅਸੀਂ ਆਪਣੀ ਗੱਡੀ ਲੈ ਕੇ ਇੱਥੋਂ ਨਿਕਲਣ ਲੱਗੇ, ਬਾਕੀ ਰਸਤੇ ਸਾਨੂੰ ਸਾਰੇ ਜਥੇ ਮਿਲਦੇ ਜਾਣਗੇ। ਇਹ ਮੈਂ ਚੇਤਾਵਨੀ ਦੇਣ ਲੱਗਿਆ ਸਰਕਾਰ ਨੂੰ ਵੀ ਅਜੇ ਵੀ ਟਾਈਮ ਹੈਗਾ, ਬਾਜ ਆ ਜਾਓ। ਸਾਡੇ ਪ੍ਰਧਾਨ ਨੂੰ ਸਰਦਾਰ ਗੁਰਨਾਮ ਸਿੰਘ ਚਡੂਨੀ ਨੂੰ ਛੇਤੋਂ ਛੇਤੀ ਰਿਹਾ ਕਰੋ। ਸੋ ਅਸੀਂ ਹੁਣ ਚੱਲਣ ਲੱਗੇ, ਇਹਦੀ ਜ਼ਿੰਮੇਵਾਰ UP ਸਰਕਾਰ ਹੋਊਗੀ। ਦੱਸ ਦੇ ਕਿ UP ਦੇ ਲਖੀਮਪੁਰ 'ਚ ਸ਼ਹੀਦ ਹੋਏ 4 ਕਿਸਾਨਾਂ ਦਾ ਮਾਮਲਾ ਗਰਮਾਉਂਦਾ ਨਜ਼ਰ ਆ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ 'ਚ ਮਾਮਲਾ ਕੀ ਮੋੜ ਲੈਂਦਾ ਹੈ। ਬਿਊਰੋ ਰਿਪੋਰਟ, D5 ਚੈਨਲ ਪੰਜਾਬੀ। D5 ਚੈਨਲ ਪੰਜਾਬੀ ਹੁਣੇ ਸਬਸਕ੍ਰਾਈਬ ਕਰੋ, ਬੈਲ ਆਈਕਨ 'ਤੇ ਕਲਿੱਕ ਕਰੋ। ਬਾਣੀ ਗੁਰੂ, ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗਿਆਨੀ ਸਾਹਿਬ ਸਿੰਘ ਜੀ ਸ਼ਾਹਬਾਦ ਮਾਰਕੰਡਾ ਵਾਲਿਆਂ ਨਾਲ ਕਰੋ ਸਿੱਧੀ ਗੱਲਬਾਤ ਤੇ ਜਾਣੋ ਗੁਰਬਾਣੀ ਦੇ ਅਰਥ। ਰੋਜ਼ਾਨਾ ਪਾਠ ਕਰਨ ਵਾਲੇ ਇਹ ਪ੍ਰੋਗਰਾਮ ਜ਼ਰੂਰ ਦੇਖਣ ਤੇ ਗੁਰੂ ਸਾਹਿਬ ਦੀਆਂ ਅਸੀਸਾਂ ਦੇ ਪਾਤਰ ਬਣਨ। ਦੇਖਣਾ ਨਾ ਭੁੱਲਣਾ ਸਾਡਾ ਖਾਸ ਪ੍ਰੋਗਰਾਮ ਗੁਰਬਾਣੀ ਗਿਆਨ, ਐਤਵਾਰ ਸਵੇਰੇ 7 ਤੋਂ 8 ਵਜੇ ਤੱਕ D5 ਚੈਨਲ ਪੰਜਾਬੀ 'ਤੇ।